पठानकोट के साथ लगते गांव बब्बर के युवाओं ने गांव के डिपो होल्डर को कनक की गैरकानूनी बिक्री करते हुए रंगे हाथों काबू किया है। जानकारी देते हुए गांव बब्बर के वरुण सिंह, अवतार सिंह, नितिन ने संयुक्त रूप से बताया कि उनके गांव में सलिंदर कुमार के पास गांव का डिपो है। उन्होंने बताया कि रात 9 बजे के करीब डिपो होल्डर जनता के लिए आई कनक को गैरकानूनी ढंग से व्यापारियों को बेच रहा था, जिसे रंगे हाथों उनकी तरफ से काबू किया गया है। उन्होंने बताया कि डिपो होल्डर सलिंदर कुमार की तरफ से पहले भी कई बार कनक को व्यापारियों को बेचा गया है। वहीं उन्होंने प्रशासन से मांग की है कि प्रशासन उनके गांव के डिपो होल्डर सलिंदर कुमार का लाइसेंस रद्द करे। वहीं गांव के सरपंच सुरेंद्र सिंह ने बताया कि मामला उनके ध्यान में आया है, वह प्रशासन की तरफ से जांच करवाकर डिपो होल्डर के खिलाफ उचित कार्रवाई करवाएंगे। मेरा नाम जी वरुण सिंह है, तो मैं पिंड भब्बर तो हाँ जी। मसला है कि मतलब डिपो वाला साडा ब्लैक करता पकड़िया गया, तो मतलब कि दो नंबर दी कणक बेच रहा है। तो सियाने दी सियाने कहते कि मतलब पहले भी दो तीन बार पकड़िया गया, एक बार तेल नाल पकड़िया गया, एक बार कणक नाल भी पकड़िया गया, तीजी बार पकड़िया गया मतलब। तो हुण यही है कि साढ़े तो प्रूफ भी पे है, मतलब कि वीडियो वाडियो भी है, बिच सरपंच साहब भी है, बिच जिहड़े व्यापारी सी वह भी बिच है। तो उन्हें मतलब सरकारी बोरियां तो लद के प्राइवेट बोरियां च पा रहे थे, तो मुंडिया ने ना मतलब कि जाके सीधी वीडियो बनाई दी है, तो वह पेदी साढ़े तो प्रूफ भी है। मंग यही है कि जां तो डिपो रद्द किया जाए, तो जां उहदे हत्थ मतलब कि डिपो का मतलब वह कटिया जाए उहदा नां नूं, उहदे नाल उहदे उहदे नां ते चलो पहले ब्लैक लिस्टड होए दा उह, तो वह नाँ तो है नहीं डिपू इसलिए उसकी जनानी के नाँ से है, तो उसकी जनानी के नाँ तो भी सानू रद्द चाहिए, मतलब कि वह हाथ डिपू नहीं चाहिए सानू हूँ। जहाँ तो मतलब इन्ने बेरोजगार मुड़े फिर रहे साढ़े पिंड कई है, कई को जमीन भी है नहीं, कई तो कहता कि तुम अपने माँ प्यो तो अलग हो जाओ, इदा थोड़ी होंगे, मतलब कि सानू वो बंदा चाहिए ही नहीं उपर, सानू मतलब कि कोई भी होर आ जाए, कोई बेरोजगार उन्होंने मिल जाए रोजगार, तो सानू यही मंग है, साढ़े यही मंग है, जो हो सके तो चलो उपर उपर तक गल पहुँचाई जाए, साड़ी भगवंत मान तक भी पुजे सानू, कोई आपत्ति नहीं उस। ਖੱਬਰ ਜੀ ਨਾਂ ਕੀ ਤੁਹਾਡਾ? ਅਵਤਾਰ ਸਿੰਘ। ਅੱਛਾ ਅਵਤਾਰ ਸਿੰਘ ਜੀ, ਕੀ ਮਸਲਾ ਹੋਇਆ ਸੀ? ਮਸਲਾ ਇਹ ਵੀ ਮੁੰਡੇ ਆਇਆ ਨੇ, ਇਹਨਾਂ ਫੋਨ ਕੀਤਾ ਵੀ ਮਤਲਬ ਬਲੈਕ ਕਣਕ ਵੇਚਿਆ ਹੋਇਆ ਵਪਾਰੀ ਕੋਲ। ਕੀ ਨਾਂ ਕੀ ਹੈ? ਸਿਲੰਦਰ ਕੁਮਾਰ। ਪਹਿਲਾਂ ਨਹੀਂ ਕੋਈ ਅਜਿਹਾ ਮਸਲਾ? ਹਾਂਜੀ, ਤਿੰਨ ਤੀਜੀ ਵਾਰੀ ਫੜੋਇਆ ਜੀ, ਪਹਿਲਾਂ ਤੇਲ ਦੇ ਕੇਸ ਫੜੋਇਆ, ਫਿਰ ਕਣਕ ਦੇ ਕੇਸ ਫੜੋਇਆ, ਫਿਰ ਮੁੜੀਏ ਮਤਲਬ ਮੁੜੀਏ ਤੀਜੀ ਵਾਰੀ ਫੜੋਇਆ। ਅਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਜਾਂਚ ਕਰਨ ਵਾਸਤੇ? ਉਹ ਕੋਈ ਨਹੀਂ ਪੁੱਜਾ ਉੱਥੇ। ਅੱਜ ਤੁਸੀਂ ਕੀ ਮੰਗ ਕਰਦੇ ਹੋ? ਅਸੀਂ ਇਹ ਮੰਗ ਕਰਨੇ ਅਸੀਂ ਐਪਲੀਕੇਸ਼ਨ ਲੱਗਿਆ ਲਾਣ, ਅਤੇ ਦੇਖੋ ਸਾਡੀ ਕੀ ਸੁਣਾਈ ਹੁੰਦੀ ਹੈ ਕੀ ਨਹੀਂ ਹੁੰਦੀ। ਕਿਹੜਾ ਪਿੰਡ? ਮੇਰਾ ਨਾਮ ਨਿਤਿਨ, ਪਿੰਡ ਭੱਬਰ। ਕੀ ਗੱਲਬਾਤ ਹੋਈ ਸਰ? ਸਰ ਗੱਲਬਾਤ ਇਹ ਹੋਈ ਕਿ ਮੈਂ ਸ਼ਾਮੀ ਸੈਰ ਕਰ ਰਿਹਾ ਸੀ ਰਾਤ ਨੂੰ, ਅਤੇ ਅੱਗੇ ਦੇਖਿਆ ਤਾਂ ਡਿਪੂ ਹੋਲਡਰ 'ਚ ਬਲੈਕ ਕੰਮ ਹੋ ਰਿਹਾ ਸੀ, ਗੈਰ ਕਾਨੂੰਨੀ ਕਣਕ ਵੇਚੀ ਜਾ ਰਹੀ ਸੀ ਵਪਾਰੀਆਂ ਨੂੰ। ਕਿੰਨੇ ਵਜੇ ਦੀ ਗੱਲ? 9 ਵਜੇ ਰਾਤ ਨੂੰ ਪੂਰਾ ਮਸਲਾ? 9 ਵਜੇ ਰਾਤ ਨੂੰ ਪੰਚਾਇਤ ਮੌਕੇ 'ਤੇ ਉੱਥੇ ਪਹੁੰਚੀ ਹੈ, ਸਾਰਾ ਦੇਖਿਆ, ਬਾਇਓ ਡਾਟਾ ਵੀਡੀਓ ਬਣੀ ਆ ਉੱਥੇ, ਸਾਰਾ ਕੁਛ ਹੋਇਆ ਉੱਥੇ। ਤੇ ਕੋਈ ਜਾਂਚ ਅਧਿਕਾਰੀ ਉਸ ਤੋਂ ਬਾਅਦ ਪਹੁੰਚੇ? ਜਾਂਚ ਅਧਿਕਾਰੀ ਹਾਲੇ ਕੱਲ੍ਹ ਦੇ ਪਹੁੰਚੇ ਨਹੀਂ ਕੋਈ, ਅੱਜ ਦਾ ਪਤਾ ਨਹੀਂ। ਤੁਸੀਂ ਹੁਣ ਕੀ ਕਾਰਵਾਈ ਕਰਨ ਜਾ? ਕਾਰਵਾਈ ਹੁਣ ਅਸੀਂ ਐਪਲੀਕੇਸ਼ਨ ਟੈਪ ਕਰਾਈ ਹੈ, DC ਸਾਹਿਬ ਨੂੰ ਦੇਣੀ ਹੈ। ਬੇਨਤੀ ਇਹ ਹੈ ਕਿ ਇਹਨਾਂ ਨਜਾਇਜ਼ ਕਾਰਡ ਵੀ ਕਟਾਏ ਹੈਗੇ ਆ, ਉਹ ਵੀ ਬਣਨ ਸਭ ਤੋਂ। ਕਿੰਨੇ ਨਜਾਇਜ਼ ਕਾਰਡ? ਨਜਾਇਜ਼ ਗਰੀਬਾਂ ਦੇ ਕਟਾਏ ਹਨ, ਕਈਆਂ ਦੇ ਡੈਲਸੀ ਵੀ ਬੰਦ ਹੋ ਗਏ, ਆਯੁਸ਼ਮਾਨ ਕਾਰਡ ਵੀ ਕਟਾਏ ਆ, ਕਈਆਂ ਦੀ ਕਿਡਨੀਆਂ ਡੈਮੇਜ ਹੈ, ਸਭ ਉੱਥੇ ਮਰੀਜ਼ ਹੀ ਹੈਗੇ। ਅੱਛਾ, ਅਤੇ ਹੁਣ ਜਦੋਂ ਤੁਸੀਂ ਵੀਡੀਓ ਬਣਾਈ ਹੈ ਰਾਤ ਨੂੰ, ਉੱਥੇ ਕੌਣ ਕੌਣ ਮੌਜੂਦ ਸੀਗਾ ਮੌਕੇ? ਉੱਥੇ ਮੌਕੇ ਸਰਪੰਚ ਸਾਹਿਬ ਮੌਜੂਦ ਸੀ, ਤਾਂ ਹੋਰ ਵੀ ਵਪਾਰੀ ਵੀ ਆ ਗਏ ਵਿੱਚ, ਸਭ ਕੁਛ ਹੈਗਾ, ਡਿਪੂ ਹੋਲਡਰ ਮੌਜੂਦ ਹੈ, ਹੋਰ ਵੀ 2-3 ਮੁੰਡੇ ਪਿੱਛੇ ਸੀ, ਉਹਨਾਂ ਵੀਡੀਓ ਵਗੈਰਾ ਬਣਾਈ। ਪਹਿਲਾਂ ਵੀ ਕਣਕ ਵੇਚਦਾ ਰਹਾ ਇੱਦਾਂ ਜਾਂ ਤੀਜੀ ਵਾਰੀ ਫੜੋਇਆ ਜੀ? ਪਹਿਲਾਂ ਵੀ ਪਤਾ ਨਹੀਂ, ਉਹ ਹੁਣ ਪੁਰਾਣਿਆਂ ਨੂੰ ਪਤਾ ਹੋਣਾ। ਤੀਜੀ ਵਾਰੀ ਫੜੋਇਆ ਜੀ? ਸਰ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਠੀਕ ਹੋਈ ਹੈ, ਜੋ ਵੀ ਗਲਤ ਪਾਇਆ ਜਾਏਗਾ, ਮਹਿਕਮਾ ਆਇਆ ਸੀ ਸਰ ਫੂਡ ਸਪਲਾਈ ਤੋਂ, ਉਹਨਾਂ ਤਫਤੀਸ਼ ਕੀਤੀ ਹੈ, SHO ਛਾਪਰ ਕੰਢੀ ਆਏ, ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਏਗਾ ਉਹ ਡਾਕੂਮੈਂਟ ਲੈ ਗਏ ਨੇ, ਸਾਰਾ ਕੁਛ ਇਹਦਾ ਰਿਕਾਰਡ ਰਿਕੂਰਡ ਲੈ ਗਏ ਨੇ, ਅਗਰ ਇਹ ਗਲਤ ਪਾਇਆ ਜਾਏਗਾ ਤਾਂ ਇਹਦੇ 'ਤੇ ਪਰਚਾ ਹੋਏਗਾ, ਕਾਨੂੰਨੀ ਕਾਰਵਾਈ ਹੋਏਗੀ ਜੋ ਗੌਰਮੈਂਟ ਕਰੇਗੀ। ਆਓ ਸਲਾਰੀਆ ਜਲ ਸੇਵਾ ਫਾਊਂਡੇਸ਼ਨ ਪਠਾਨਕੋਟ ਦੇ ਮੈਂਬਰ ਬਣੋ, ਆਉਣੇ ਵਾਲੇ 5 ਸਾਲ ਤੱਕ ਦ ਵਾਈਟ ਮੈਡੀਕਲ ਕਾਲਜ ਐਂਡ ਹਸਪੀਟਲ ਪਠਾਨਕੋਟ ਤੁਹਾਡਾ ਫ੍ਰੀ ਇਲਾਜ ਕਰੇਗਾ, ਕੋਈ 1 ਰੁਪਏ ਨਹੀਂ ਲੱਗੇਗਾ ਇਲਾਜ, ਹਾਰਟ ਦਾ ਹੋਏ, ਕਿਡਨੀ ਦਾ ਹੋਏ, ਕੋਈ ਵੱਡੀ ਬਿਮਾਰੀ ਹੋਏ, ਸਾਰਾ ਫ੍ਰੀ ਹੋਏਗਾ।